آئے پیارے مصطفیٰ سب پکارو مرحبا سب پکارو مرحبا مرحبا یا مصطفیٰ مرحبا یا بسم اللہ الرحمن الرحیم. السلام علیکم جناب. امید ہے کہ سارے ٹھیک ٹھاک ہو سو, خود بھی خوش ہو سو اور دوسرے کے بھی خوش رکھنے ہو سو. آج یکم ربیع الاول ہے اور سارے کے سب سے پہلے تو ربیع الاول نے مہینے نے مبارکباد, اور دوسرا اج اسا موجود ہاں اپنے شہر خادم آباد نے اندر. وہ سارے نال موجود ہے شہراز ساگر صاحب جڑا کہ خادم آباد ٹی وی نے جناب اونر ہے, اور انہوں نے ویڈیو اج ریکارڈ کرنے واسطے آئے سے. میں سوچا کہ چلو نال میں بھی تھوڑی جی اپ ڈیٹ دے اڑا. فی الحال موجود ہاں اساں عزیز آباد اپرلی سائڈ, یہ جڑا پیچھے بیک اپر یہ عزیز آباد ہی ہے نا. ہاں عزیز مارکیٹ عزیز آباد ہی آخیا جانا. فی الحال جو لائٹنگ جڑی ہے مطلب کہ کمپلیٹ نہیں ہوئی ہے, جی تقریباً آخی سکنے اساں 20-30% ہے, کیونکہ جڑی لائٹنگ سی وہ یکم سو مطلب سٹارٹ کم پہلے سو سا, لیکن آن جڑی ہے نا لائٹنگ اج کری اڑی ہے انہیں باقاعدہ. باقی فی الحال مختصر جی ہے جیسے دساں, یہ پیچھے سن تکڑے ہونا جڑی جگہ ہے اتنے سن کی تقریباً 12 ربیع الاول والے دن ہر جگہ سن چراغا ہی چراغا ہے روشنی. یہ جڑی پیچھے مارکیٹ اتنے حسن ہے دکان, کیونکہ فیملی ڈے بھی ہونا ہے ایک, تو اس میں اس بعد قوالی بھی ہونی ہے پیچھے. سارا سسٹم جڑا ہے نا تقریباً 12 ربیع الاول. آہستہ آہستہ کوشش کرتا ہوں کہ ہر دن نہیں تو تقریباً 2 دن بعد سن کی اپڈیٹ دے ہی ہونا. باقی ساگر صاحب تم بھی ویڈیو بنانے واسطے آئے سے ہو جی؟ کوئی ویڈیو ٹھیک بنی؟ ایک ویڈیو شوٹ کی ہے ماشاء اللہ, کل کوشش کرتا ہوں یا پرسوں اس کی اپلوڈ کری اڑا, تھوڑی جی اس نے کوئی ایڈیٹنگ وغیرہ اس سے. فی الحال اجے اساں موجود ہاں اسے مارکیٹ چ, اجے بھی اجے تقریباً ادھی مارکیٹ موجود ہاں. بیک یہ جڑے اتنے لگ سن چنڈیاں وغیرہ پورا, یہ جڑا چیز ہے نا پر بنیا جا سی سارا جالا جال بنیا جیسے چنڈیاں. یہ گل ہے بیک پر جڑی ہے سوئی دربار. یہ دربار ہے جناب علی کیڑی سوئی دربار. یہ جناب اس کی سوئی دربار نے نال یاد کیتا جانا اکثر جناب جڑے بنے نا دولہ حضرات, وہ سب سے پہلے اس دربار پر حاضری دینے. جڑا تے خادم آباد جنہاں نال تعلق ہے خادم آباد نال انہاں کی پتہ ہو سی ہے, جڑے باہر مطلب کہ اور کسے جگہ رہنے انہاں واسطے ایک چلو نئی چیز ہے. پہلے اس نے ایک اور بھی گل ہے کہ اگر چوئیاں ہیں جڑے تھاں پر وہ موکے جنے آہنے اردو چ ٹھیک ہے, اگر وہ ہن تے ایتھے آنے ایک بھاری سہو تے بالکل سیٹ ہو جانی, وہ پرابلم ختم ہو جانی. اچھا یہ کنفرم ہے؟ یہ جڑا ہے عزیز آباد انٹر ہونے نا دروازہ ہے اتھے جناب ہو سی ہے, یہ بھی ڈیکوریشن ہو سی ہے. فی الحال اس کی لائٹنگ تو آن کری چھڑی ہونا, لیکن ہے کہ ڈیکوریشن فی الحال اجے اس نہیں رہنی ہے. تو باقی یہ جڑا پیچھے بیک ایریا ہے عزیز آباد سو نیچے چو خادم آباد والی طرف, یہ می لگنا اس طرح ہی رہنا, صرف یہ لائٹاں ہو سن اس نے آئی ہے فی الحال لائٹاں ہی ہو سن ہیں. نیکسٹ شاید نال پھول جڑیاں جڑیاں جگہ پر لاؤں اس نے پر لائٹنگ ہو سی بالکل. یہ تو جگہ ساری یاد رکھنی, جس طرح نیکسٹ ویڈیو ہو سی ہے نا اس چیک کرے کہ ویڈیو اپلوڈ کر سکوں, اس نے بالکل کلیئر دسیا جیسے ایک ایک چیز بالکل. یہ جی پلیس ہے نا سر, کیونکہ اوپر سے نیچے آئے ہیں نیچے سے اوپر نہ گئے, اس وجہ سے عزیز آباد سے نیچے خادم آباد کی طرف ہو سی ہے. یہ عزیز آباد سے نیچے پلاٹ ہے, چیک کری کن سو اس پلاٹ خاصی زیادہ ڈیکوریشن ہونی, سب سے زیادہ ڈیکوریشن جی نا اس نے پر ہوئی ہے. پیچھے سن دی سنا پو سی یو یو گمبج ہے جڑا بنتا پچھلے سالے نے لگی ہوں اس کی مارو ہاں جی ادھر یہ پچھلے سالے لگی یہ ختم ہوئی ہیں ساری لیسن شاید اس نے جگہ کو لان اس پر لائٹاں میں بھی لائٹاں لان لیکن لائٹاں دا لازمی ہے ڈیکوریشن لازمی ہے ڈیکوریشن ہو سی اس سے میں نے کڈی رکھے نا کہ اس کی ڈیکوریٹ کیتا جائے. یہ گل ہے ہر سال مختلف چینجنگ اچ نہیں جانی, پچھلی مرتبہ ایتھے وہ لگاو سا اوپر گنبد لگاو سا دروازہ انٹر ہونا تھا, لیکن جنوں انہاں تھوڑا جا یہ لگاو سی نا اس سے نہیں جگہ بس جو کلر کرا بندے وچ اچھا شاید اس سے کی چاہیے اوپر کھڑا بالکل ڈیکوریٹ کرا بن کر سن انٹری پوائنٹ دروازہ بنا سن ایتھے
ਤੇ ਇਹ ਜਿਹੜੀ ਹੈ ਇੱਥੇ ਨੀਚੇ ਇਹ ਜਿਹੜੀ ਤੁਸੀਂ ਦੱਸਣੇ ਨਾ ਪਿੱਛੇ ਨਜ਼ਰ ਰੱਖਣੇ ਪਏ ਉਹ ਇਹ ਆਈ ਚੀਜ਼ ਜਿਹੜੀ ਬਣਤੀ ਵੀ ਇੱਥੇ ਵੀ ਸਾਰਾ ਲਾਈਟਿੰਗ ਹੋ ਸੀ ਜਿਸ ਤਰੀਕੇ ਨਾਲ ਇੱਥੇ ਹੋਈ ਹੈ ਲੇਕਿਨ ਅਜੇ ਮਜ਼ੀਦ ਇਸਨੇ ਪਰ ਹੋਰ ਲਾਈਟਿੰਗ ਵੀ ਹੋ ਸੀ ਹੈ ਤਕਰੀਬਨ 100 ਵਿੱਚੋਂ ਜਿਹੜਾ ਹੈ ਨਾ 80% ਕੰਮ ਲਾਈਟਿੰਗ ਨਾਲ ਆਉਣਾ ਬਾਕੀ ਜਿਹੜਾ ਕੰਮ ਹੈ ਨਾ ਉਹ ਖਤਮ ਹੀ ਹੋਈ ਗਿਆ ਤਕਰੀਬਨ ਇਹ ਲਾਈਟਾਂ ਜਿਹੜੀਆਂ ਇਹ ਲੱਗੀ ਚੁੱਕੀਆਂ ਹੈ ਫਿਲਹਾਲ ਨਾਲ ਨਾਲ ਅਤੇ ਇਹ ਜਿਹੜੀ ਜਗ੍ਹਾ ਹੀ ਹੈ ਫੁਹਾਰਾ ਇੱਥੇ ਹੋਸੀ ਹੈ ਨਸ ਇੱਥੇ ਨਾਲ ਹੋ ਸਕਣ ਲਾਈਟਾਂ ਖੇਤ ਬੇਲਚੇ ਅਤੇ ਰਮੀਆਂ ਵਗੈਰਾ ਫਿਲਹਾਲ ਇੱਥੇ ਪੇ ਵੇ ਕੰਮ ਕਰਨੇ ਵੀ ਮੈਂ ਵੀ ਰੋਟੀ ਰੋਟੀ ਖਾਣੇ ਵਾਸਤੇ ਗਏ ਉਸ ਫਿਲਹਾਲ ਜਾਇਆ ਖਾਲੀ ਹੈ ਇੱਥੇ ਵੀ ਸਹੀ ਫੁਹਾਰਾ ਦਿੱਸੀ ਖੂਬਸੂਰਤ ਫੁਹਾਰਾ ਅਤੇ ਸਾਗਰ ਸਾਹਿਬ ਤੁਸੀਂ ਹੁਣ ਕੋਈ ਵੀਡੀਓ ਥੋੜ੍ਹੀ ਜਿਹੀ ਸ਼ੂਟ ਕਰੋ ਤਾਂ ਕਿ ਇਹ ਤਾਂ ਵੀਡੀਓ ਮੈਂ ਆਪਣੀ ਕਰਨਾ ਹੈ ਨਾ ਜਿਹੜੀ ਮੁਕੰਮਲ ਅਪਡੇਟ ਹੈ ਉਹ ਤਾਂ ਖਤਮ ਬਾਹਰ ਟੀ ਵੀ ਪਰ ਅੱਛੀ ਹੈ ਬਿਲਕੁਲ ਅਤੇ ਉਹ ਫਿਰ ਤੁਸੀਂ ਥੋੜ੍ਹੀ ਜਿਹੀ ਰਿਕਾਰਡ ਕਰੀ ਗਿਣੋ ਠੀਕ ਹੈ ਤਾਂ ਕਿ ਮੁਕੰਮਲ ਜਿਹੜੀ ਪ੍ਰੋਪਰ ਵੀਡੀਓ ਸੀ ਹੈ ਨਾ ਤਫਸੀਲ ਨਾਲ ਉਹ ਸ਼ਿਰਾਜ਼ ਸਾਹਿਬ ਹੋਰਾਂ ਨੇ ਹਾਂ ਜੀ ਤਾਂ ਜਨਾਬ ਇਸ ਟਾਈਮ ਨਿੱਕੇ ਵੀ ਇੱਥੇ ਜਨਾਬ ਰਾਤੀ ਨੇ ਟਾਈਮ ਮੌਜੂਦ ਹੈ ਜਿਹੜਾ ਕਿਤੇ ਹੈਲਪ ਕਰਾਈ ਦੇ ਇਸ ਨੇਕ ਕੰਮ ਵਿੱਚ ਆਸ਼ਕਾਂ ਨੇ ਰਸੂ ਕਿਆ ਹੋਇਆ ਨਾ ਕਹੇ ਇਸ ਨਾਲ ਨਿੱਕੇ ਨਾ ਕਹਿਆ ਰਹਿਮਾਨ ਮੁਸਤਫਾ ਸੁਣਾ ਤਾਂ ਨਾ ਰਹਿਮਾਨ ਮੁਸਤਫਾ ਮੁਸਤਫਾ ਕੀ ਕੋਈ ਨਾਤ ਅਛਣੀ ਹੈ ਅਛਣੀ ਹੈ ਰਹਿਮਾਨ ਮੁਸਤਫਾ ਨਾ ਕਿ ਨੈਕਸਟ ਜਦੋਂ ਵੀ ਅਗਲਾ ਵੀਡੀਓ ਬਣ ਸੀ ਨਾ ਅਗਲੀ ਵੀਡੀਓ ਵਿੱਚ ਰਹਿਮਾਨ ਮੁਸਤਫਾ ਨਾਤ ਸੁਣਾ ਸੀ ਫਿਲਹਾਲ ਅਜੇ ਯਾਦ ਕੋਈ ਹੈ ਅਗਲੀ ਵੀਡੀਓ 'ਚ ਯਾਦ ਕਰਾਈ ਨਾ ਫਿਰ ਸੁਣਾ ਸੀ ਗੱਲ ਹੋਏਗੀ ਪੱਕੀ ਹਾਂ ਜੀ ਅਜੇ ਯਾਦ ਨਹੀਂ ਹੈ ਅਜੇ ਯਾਦ ਨਹੀਂ ਹੈ ਕਦੋਂ ਯਾਦ ਕਰਨੇ ਦੋ ਦਿਨ ਯਾਦ ਹੋ ਜਾਏਗੀ ਜੀ ਜਨਾਬ ਸਾਗਰ ਸਾਹਿਬ ਤੁਸੀਂ ਤੱਕੀ ਰਹੇ ਹੋ ਕਿ ਪ੍ਰੋਪਰ ਇੰਟਰਵਿਊ ਕਿ ਨਹੀਂ ਰਹੇ ਖਾਦਮਾਬਾਦ ਟੀ ਵੀ ਉੱਪਰ ਚੌਧਰੀ ਹਮਜ਼ਾ ਅਲੀ ਹੋਰਾਂ ਨਾਲ ਟੀ ਵੀ ਇਸ ਵਕਤ ਇੰਟਰਵਿਊ ਜਾਰੀ ਹੈ ਅਤੇ ਪ੍ਰੋਪਰ ਜਿਹੜੀ ਮੁਕੰਮਲ ਵੀਡੀਓ ਨਾ ਤੁਸੀਂ ਕਿ ਸਾਗਰ ਸਾਹਿਬ ਹੋਰਾਂ ਨੇ ਚੈਨਲ ਪਰ ਮਿਲੀ ਜਾਸੀ ਮੈਂ ਤਾਂ ਜਸਟ ਵਲੌਗ ਕਰਨਾ ਪਿਆ ਥੋੜ੍ਹੀ ਅਪਡੇਟ ਦੇਣਾ ਪਿਆ ਅਤੇ ਬਾਕੀ ਜਿਹੜੀ ਹੈ ਨਾ ਤੱਕਣੀ ਲਾਜ਼ਮੀ ਲਿੰਕ ਮੈਂ ਨੀਚੇ ਦੇਈ ਉੜ ਸਾਂ ਚਲੋ ਜੀ ਵਕਾਰ ਸਾਹਿਬ ਵੀ ਜਨਾਬ ਹੈ ਜਿਹੜੀ ਲਾਈਟਿੰਗ ਨੇ ਇੰਤਜ਼ਾਮ ਹੈ ਨਾ ਭਾਈ ਵਕਾਰ ਸਾਹਿਬ ਹੋਰ ਸਰ ਅੰਜਾਮ ਦੇ ਰਹੇ ਜਿਹੜੀ ਬਾਕੀ ਡੈਕੋਰੇਸ਼ਨ ਵਗੈਰਾ ਹੋਣੀ ਪਈ ਨਾਲ ਇਸਨੇ ਕਨੈਕਸ਼ਨ ਜਿਹੜਾ ਹੈ ਨਾ ਵਕਾਰ ਸਾਹਿਬ ਕਰੀ ਦੀ ਹੈ ਗੱਲ ਬਹੁਤ ਬਹੁਤ ਸ਼ੁਕਰੀਆ ਜਨਾਬ ਅੱਲਾ ਸੁਣੀ ਜਜ਼ਾਏ ਖੈਰ ਦੇ ਬਾਕੀ ਸ਼ਿਰਾਜ਼ ਸਾਗਰ ਸਾਹਿਬ ਵੀ ਕੰਮ ਹੈ ਕਿ ਲੱਗੇ ਹੋਏ ਆਪਣੇ ਕੀ ਵੀਡੀਓ ਰਿਕਾਰਡ ਕਰਨੇ ਇਹਨਾਂ ਨੇ ਵੀਡੀਓ ਸਾਨੂੰ ਲਾਜ਼ਮੀ ਤੱਕਣੀ ਹੈ ਹਮਜ਼ਾ ਸਾਹਿਬ ਕੰਮ ਕੈਸਾ ਜਾਈ ਰਿਹਾ ਹੈ ਸਰ ਅਲਹਮਦੁਲਿਲਾ ਬੜਾ ਅੱਛਾ ਜਾਈ ਰਿਹਾ ਜੀ ਅੱਛਾ ਖੁਸ਼ ਹੀ ਹੋਣਾ ਬੜੇ ਖੁਸ਼ ਹਾਂ ਜੀ ਕੁਛ ਪਰੇਸ਼ਾਨੀ ਪਰੇਸ਼ਾਨੀ ਤਾਂ ਨਹੀਂ ਟੈਨਸ਼ਨ ਨਹੀਂ ਬਸ ਦੱਸਿਆ ਕੋਈ ਪਰੇਸ਼ਾਨੀ ਹੋਈ ਤਾਂ ਮਾਸਟਰ ਜੀ ਹਾਂ ਜੀ ਇੱਥੇ ਵੀ ਲੱਗਸੀ ਹੈ ਫੁਹਾਰਾ ਅਤੇ ਬਾਕੀ ਇਹ ਜਿਹੜੀ ਜਗ੍ਹਾ ਹੈ ਨਾ ਇੱਥੇ ਬਣਸੀ ਹੈ ਬੜਾ ਜਿਹਾ ਗੁੰਮਦ ਅਤੇ ਪਿੱਛੇ ਇਹ ਕੋਰ ਹੈ ਫੁਹਾਰਾ ਇਹ ਜਿਹੜੇ ਦਰਵਾਜ਼ੇ ਜਿਹੜੇ ਨਹੀਂ ਪਿੱਛੇ ਤੁਸੀਂ ਦੱਸਿਆ ਸਾ ਬੈਕ ਉਹ ਹੈ ਜੇ ਦਰਵਾਜ਼ੇ ਇੱਥੇ ਵੀ ਲੱਗਸਨ ਹੈ ਪਤਾ ਨਹੀਂ ਹੁਣ ਕਿਹੜੀ ਜਿਹਾ ਲੱਗਸਨ ਲੇਕਿਨ ਇੱਥੇ ਫਿਲਹਾਲ ਟਿਕੇ ਵੇ ਅਤੇ ਇਹ ਜਿਹੜੀ ਬੈਕ ਉੱਪਰ ਜਗ੍ਹਾ ਹੀ ਇੱਥੇ ਉਸੀ ਹੈ ਲਾਈਟਿੰਗ ਇਹ ਪੂਰੀ ਦੀਵਾਰਾਂ ਪਰ ਨਾਲ ਇੱਥੇ ਲੱਗਸਨ ਹੈ ਫੁੱਲ ਵਗੈਰਾ ਅਤੇ ਇੱਕ ਉਹ ਚਬੂਤਰਾ ਬਣਤਾ ਪਿੱਛੇ ਦਿਸਣਾ ਸੀ ਨੇ ਉਹ ਇੱਥੇ ਵੀ ਲੱਗਸੀ ਹੈ ਫੁਹਾਰਾ ਉੱਥੇ ਵੀ ਲੱਗਸੀ ਹੈ ਫੁਹਾਰਾ ਅਤੇ ਇੱਥੇ ਵੀ ਉਸੀ ਹੈ ਲਾਈਟਿੰਗ ਜਿਸ ਤਰੀਕੇ ਨਾਲ ਇਹ ਸਬਜ਼ ਹੈ ਇਹ ਵਾਈਟ ਹੈ ਸਾਗਰ ਸਾਹਿਬ ਇਹ ਜਿਹੜਾ ਬੂਟਾ ਆ ਤੂਤਨਾ ਪਿੱਛੇ ਪਿਛਲੀ ਵਾਰੀ ਤਾਂ ਇੰਨਾ ਬੜਾ ਅਜੀਬ ਜਿਹਾ ਸਿਸਟਮ ਦਿੱਤਾ ਸੀ ਕਿ ਫੁਹਾਰਾ ਵਿੱਚੋਂ ਪਾਣੀ ਕੱਢੀ ਜਾਂਦਾ ਸੀ ਹਰ ਸਾਲ ਵੀ ਕੁਝ ਕਰਨੇ ਫਿਲਹਾਲ ਅਜੇ ਇਸ ਨਾਲ ਕੰਮ ਜਾਰੀ ਹੈ ਫਿਲਹਾਲ ਲਾਈਟਾਂ ਲਈਆਂ ਪਿਛਲੇ ਸਾਲ ਵੀ ਸਰ ਲਾਈਟਾਂ ਲਈਆਂ ਸਨ ਅਤੇ ਇਸ ਬਾਅਦ ਹੀ ਫੁਹਾਰਾ ਬਣਾਇਆ ਗਿਆ ਸੀ ਬਿਲਕੁਲ ਇਸ ਤਰ੍ਹਾਂ ਦੱਸੀ ਰਿਹਾ ਜਾ ਸਮਝੋ ਕਿ ਕੁਝ ਕੰਮ ਨਹੀਂ ਹੋਇਆ ਜਾ ਫਸਟ ਡੇ ਸਮਝੀ ਗਏ ਤੁਸੀਂ ਕਿ ਮਤਲਬ ਕਿ ਕੰਮ ਪਹਿਲੇ ਸੋ ਜਾਰੀ ਹੈ ਲੇਕਿਨ ਮੁਸਲਸਲ ਹੁਣ ਕੰਮ ਤੇਜ਼ ਹੋ ਸੀ ਨੈਕਸਟ 12 ਡੇ ਮਤਲਬ 12 ਦਿਨ ਬਾਕੀ ਹੈ ਅਤੇ 12 ਦਿਨਾਂ ਵਿੱਚ ਇਹ ਕੰਮ ਸਾਨੂੰ ਤੱਕਿਆ ਕਿ ਇਸੇ ਰਫਤਾਰ ਨਾਲ ਇਹ ਬਾਕੀ ਤੱਕਿਆ ਇਹ ਵੀ ਤੱਕ ਮਾਸ਼ਾਅੱਲਾ ਇੱਕ ਸਾਈਡ ਜ਼ਬਰਦਸਤ ਵਿਊ ਬਾਕੀ ਉਹ ਉੱਪਰ ਤੱਕ ਉਹ ਬੰਤੇ ਵਿੱਚ ਇਹ ਵੀ ਜਨਾਬ ਤੱਕ ਕੋਈ ਕਾਰੀਗਰ ਲਗਾ ਰਿਹਾ ਨਾ ਭਾਈ ਸਾਡੇ ਆਸ਼ਕਾਂ ਨੇ ਰਸੂਲ ਨਏ ਨਏ ਆਈਡੀਆ ਮੁਤਾਰਫ ਕਰਵਾਉਣੇ ਹਰ ਵਾਰੀ ਤੇ ਤੱਕੋ ਹੁਣ ਅੱਗੇ ਕਹਿ ਕੇ ਅੱਛਣਾ ਪਿਛਲੀ ਵਾਰੀ ਤਾਂ ਬਹੁਤ ਸਾਰੀਆਂ ਚੀਜ਼ਾਂ ਇੱਕੋ ਪਿੱਛੇ ਉਹਨਾਂ ਬਣਾਇਆ ਗੁੰਬਦ ਜਿਹਾ ਗੁੰਬਦ ਜਿਹਾ ਅਤੇ ਇਹ ਜਿਹੜਾ ਹੈ ਨਾ ਉਹ ਸਾਰਾ ਬਾਜ਼ਾਰ ਹੈ ਇਹ ਬਾਜ਼ਾਰ ਹੈ ਨਹੀਂ ਲਾਈਟਿੰਗ ਮੇਨ ਰੋਡ ਹੈ ਪੂਰੇ ਬਾਜ਼ਾਰਾਂ ਵਿੱਚ ਇਸੇ ਤਰੀਕੇ ਨਾਲ ਹੋਈ ਲਾਈਟਿੰਗ ਠੀਕ ਹੈ ਜਨਾਬ ਚੈੱਕ ਕਰੋ ਪਿੱਛੇ ਉਹ ਇਹ ਲਾਈਟਿੰਗ ਜਿਹੜੀ ਹੈ ਬਾਜ਼ਾਰ ਇਸ ਵਿੱਚ ਮੈਂ ਬਹਿ ਗਿਆ ਮੋਟਰਸਾਈਕਲਾਂ ਪਰ ਵਾਪਸ ਜੁਲੇ ਹਾਂ ਅਤੇ ਨੈਕਸਟ ਤੁਸੀਂ ਚੈੱਕ ਕਰਾ ਸਾਂ ਅੱਗੇ ਜਦੋਂ 2-3 ਦਿਨ ਮਿਲੇ ਗੈਪ ਦੇਈ ਤਾਂ ਫਿਰ ਤੁਹਾਨੂੰ ਡਿਫਰੈਂਸ ਪਤਾ ਲੱਗਦੀ ਹੈ ਕਿ ਕਿਤਨੀ ਲਾਈਟਿੰਗ ਮਜ਼ੀਦ ਹੋਈ ਹੈ ਅਤੇ ਇਨਸ਼ਾਅੱਲਾ ਇਹ ਜਿਹੜੇ 12 ਦਿਨ ਰਹਿਣੇ ਇਹਨਾਂ ਦਿਨਾਂ 'ਚ ਤੁਸੀਂ ਪੂਰੀ ਅਪਡੇਟ ਦੇਸਾਂ ਅੱਲਾ ਹਾਫਿਜ਼ ਬਾਏ ਬਾਏ ਪਿਆਰਾ
آئے پیارے مصطفیٰ آئے پیارے